ਦੱਸਾਂਗੇ ਕੈਨੇਡਾ ਦੇ ਕਿਹੜੇ ਸੂਬੇ ਵਿੱਚ ਬਰਫੀਲੇ ਤੂਫਾਨ ਦੇ ਕਰਕੇ ਹੋਇਆ ਭਾਰੀ ਨੁਕਸਾਨ। ਬਿਜਲੀ ਦੇ ਖੰਭੇ ਨੁਕਸਾਨੇ ਗਏ, ਕਈ ਹਜ਼ਾਰ ਘਰ ਬਿਨਾਂ ਬਿਜਲੀ ਤੋਂ। ਲੈਂਗਲੀ ਵਿੱਚ ਗੋਲੀਆਂ ਚੱਲੀਆਂ ਨੇ, 18 ਸਾਲਾ ਨੌਜਵਾਨ ਦੀ ਮੌਤ। ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੇ ਹੁਣ ਕਿਹੜੀ ਚੇਤਾਵਨੀ ਦਿੱਤੀ ਹੈ, ਇਸ ਦੇ ਬਾਰੇ ਦੱਸਾਂਗੇ। ਯੂਕਰੇਨੀਅਨ 에ਅਰਲਾਈਨ ਦੇ ਜਹਾਜ਼ ਨੂੰ ਕ੍ਰੈਸ਼ ਹੋਇਆਂ 2 ਸਾਲ ਦਾ ਸਮਾਂ ਹੋ ਗਿਆ ਅੱਜ, ਜਿਸ ਸੰਬੰਧੀ ਸ਼ਰਧਾਂਜਲੀ ਦਿੱਤੀ ਗਈ। ਇਸ ਦੇ ਬਾਰੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੀ ਕਿਹਾ, ਇਹ ਵੀ ਸੁਣਾਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਜੋ ਨੋਵਾ ਸਕੋਸ਼ੀਆ ਦੇ ਵਿੱਚ ਤੇਜ਼ ਤੂਫਾਨ ਤੇ ਨਾਲ ਹੀ ਬਰਫ਼ਬਾਰੀ ਦੇ ਕਰਕੇ ਕਾਫੀ ਨੁਕਸਾਨ ਹੋਇਆ ਹੈ। ਇਸ ਮੌਕੇ ਬਿਜਲੀ ਦੇ ਖੰਭੇ ਵੀ ਕਾਫੀ ਜ਼ਿਆਦਾ ਨੁਕਸਾਨੇ ਗਏ ਨੇ ਕਿ ਸ਼ੁੱਕਰਵਾਰ ਨੂੰ ਵੀ ਹਜ਼ਾਰਾਂ ਘਰਾਂ ਦੀ ਬਿਜਲੀ ਨਹੀਂ ਸੀ ਤੇ ਸ਼ਨੀਵਾਰ ਦੀ ਸ਼ਾਮ ਤੱਕ 10,000 ਨੋਵਾ ਸਕੋਸ਼ੀਆ ਦੇ ਵਿੱਚ ਅਜਿਹੇ ਗ੍ਰਾਹਕ ਸਨ ਜਿਨ੍ਹਾਂ ਕੋਲ ਬਿਜਲੀ ਮੌਜੂਦ ਨਹੀਂ ਸੀ, ਜਿਸ ਦੇ ਬਾਰੇ ਨੋਵਾ ਸਕੋਸ਼ੀਆ ਦੇ ਬਿਜਲੀ ਵਿਭਾਗ ਨੇ ਦੱਸਿਆ। ਸ਼ੁੱਕਰਵਾਰ ਨੂੰ 70 ਤੋਂ ਲੈ ਕੇ 100 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾ ਚੱਲੀ ਤੇ ਨਾਲ ਹੀ ਭਾਰੀ ਬਰਫ਼ਬਾਰੀ ਵੀ ਹੋਈ। ਸ਼ੁੱਕਰਵਾਰ ਦੀ ਸ਼ਾਮ ਨੂੰ ਨੋਵਾ ਸਕੋਸ਼ੀਆ ਦੇ ਵਿੱਚ 66,000 ਅਜਿਹੇ ਗ੍ਰਾਹਕ ਸਨ ਜਿਨ੍ਹਾਂ ਦੀ ਬਿਜਲੀ ਚਲੀ ਗਈ ਸੀ ਤੇ ਸ਼ਨੀਵਾਰ ਦੀ ਸਵੇਰ ਨੂੰ 16,000 ਦੇ ਕਰੀਬ ਤੱਕ ਅਜਿਹੇ ਗ੍ਰਾਹਕ ਸਨ ਜਿਨ੍ਹਾਂ ਦੀ ਬਿਜਲੀ ਵਾਪਸ ਨਹੀਂ ਸੀ ਆਈ ਤੇ ਜਿਸ ਦੇ ਬਾਰੇ ਬਿਜਲੀ ਵਿਭਾਗ ਨਾਲ ਦੀ ਨਾਲ ਜਾਣਕਾਰੀ ਦੇ ਰਿਹਾ ਸੀ ਤੇ ਸ਼ਾਮ ਤੱਕ ਵੀ 10,000 ਗ੍ਰਾਹਕ ਅਜਿਹੇ ਸਨ ਜਿਨ੍ਹਾਂ ਕੋਲ ਹਜੇ ਬਿਜਲੀ ਵਾਪਸ ਨਹੀਂ ਆਈ ਹੈ, ਜਿਸ ਦੇ ਬਾਰੇ ਬਿਜਲੀ ਵਿਭਾਗ ਦਾ ਕਹਿਣਾ ਹੈ ਕਿ ਉਹ ਲਗਾਤਾਰ ਮੁਰੰਮਤ ਦਾ ਕੰਮ ਕਰ ਰਹੇ ਨੇ। ਭਾਰੀ ਬਰਫ਼ਬਾਰੀ ਦੇ ਕਰਕੇ ਕਾਫੀ ਚੁਣੌਤੀਆਂ ਦਾ ਸਾਹਮਣਾ ਵੀ ਕੀਤਾ ਜਾ ਰਿਹਾ ਹੈ ਕਿ ਬਿਜਲੀ ਦੇ ਖੰਭਿਆਂ ਦੇ ਉੱਤੇ ਜਾ ਕੇ ਜਿਸ ਤਰ੍ਹਾਂ ਬਿਜਲੀ ਠੀਕ ਕਰਨ ਦੇ ਵਾਸਤੇ ਕਾਮਿਆਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ, ਕਾਫੀ ਮੁਸ਼ੱਕਤ ਦੇ ਨਾਲ ਉਹਨਾਂ ਦੇ ਵੱਲੋਂ ਇਸ ਦੇ ਉੱਤੇ ਲਗਾਤਾਰ ਸਰਵਿਸ ਦਿੱਤੀ ਜਾ ਰਹੀ ਹੈ। I'm Matt Drover. I'm the storm lead for Nova Scotia Power, and I'm here in our Emergency Operations Centre where we're coordinating the restoration effort for the major winter storm that impacted the province yesterday. We saw high winds and significant heavy wet snow throughout the province, which built up on power lines and trees and caused outages throughout the province. Most of those outages were in the HRM and Annapolis Valley area, and our crews have been working around the clock to restore power as quickly and safely as possible. We have over 400 people working in the field, made up of power line technicians, engineers, scopers, and damage assessors, as well as hundreds of people behind the scenes coordinating that restoration effort. I'd like to thank everybody for their patience as we do everything we can to restore your power as quickly and safely as possible. ਹੁਣ ਤੁਹਾਨੂੰ ਦੱਸਾਂਗੇ ਜੋ ਲੈਂਗਲੀ ਵਿੱਚ ਗੋਲੀਆਂ ਚੱਲੀਆਂ ਨੇ, ਜਿਸ ਕਰਕੇ 18 ਸਾਲ ਦੇ ਨੌਜਵਾਨ ਦੀ ਮੌਤ ਹੋ ਗਈ ਹੈ। ਲੈਂਗਲੀ ਵਿੱਚ ਜਨਵਰੀ 7 ਨੂੰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਮੌਕੇ ਇੱਕ ਆਮ ਵਿਅਕਤੀ ਨੂੰ ਵੀ ਗੋਲੀ ਲੱਗ ਗਈ ਤੇ ਇਸ ਦੇ ਨਾਲ ਹੀ ਉਸ ਨੂੰ ਵੀ ਗੋਲੀ ਲੱਗੀ, ਜਿਸ ਨੂੰ ਨਿਸ਼ਾਨਾ ਧਾਰ ਕੇ ਗੋਲੀ ਚਲਾਈ ਗਈ ਸੀ। ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਮਾਮਲੇ ਦੀ ਜਾਂਚ ਕਰ ਰਹੀ ਹੈ, ਜਿਨ੍ਹਾਂ ਨੇ ਇਸ ਦੇ ਬਾਰੇ ਦੱਸਿਆ ਕਿ ਲੈਂਗਲੀ ਵਾਲਨਟ ਗਰੋਵ ਖੇਤਰ ਦੇ ਵਿੱਚ ਗੋਲੀ ਚੱਲਣ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਜਨਵਰੀ 7, 2022 ਨੂੰ ਦੁਪਹਿਰ ਦੇ 1:30 ਵਜੇ ਦਾ ਸਮਾਂ ਸੀ ਜਦੋਂ ਲੈਂਗਲੀ RCMP ਨੂੰ 202 ਸਟਰੀਟ ਤੇ 88 ਐਵੇਨਿਊ ਦੀ ਇੰਟਰਸੈਕਸ਼ਨ ਦੇ ਉੱਤੇ ਬੁਲਾਇਆ ਗਿਆ, ਜਿੱਥੇ ਕਿ ਗੋਲੀਆਂ ਚੱਲੀਆਂ। ਜਦੋਂ ਪੁਲਿਸ ਅਧਿਕਾਰੀ ਮੌਕੇ ਦੇ ਉੱਤੇ ਪਹੁੰਚੇ ਤਾਂ ਉੱਥੇ ਇੱਕ ਜ਼ਖਮੀ ਹਾਲਤ ਦੇ ਵਿੱਚ ਵਿਅਕਤੀ ਜੋ ਮੌਜੂਦ ਸੀ, ਜਿਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਉਸਨੇ ਦਮ ਤੋੜ ਦਿੱਤਾ। ਇਸ ਦੇ ਨਾਲ ਹੀ ਇੱਕ ਹੋਰ ਵਿਅਕਤੀ, ਉਸ ਨੂੰ ਵੀ ਗੋਲੀ ਲੱਗੀ ਹੋਈ ਸੀ ਪਰ ਉਹ ਜ਼ਖਮੀ ਹੋਇਆ ਸੀ ਤੇ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿਸ ਦੀ ਹਾਲਤ ਖਤਰੇ ਤੋਂ ਬਾਹਰ ਹੈ। ਪੁਲਿਸ ਨੇ ਦੱਸਿਆ ਕਿ ਜਿਸ ਨੌਜਵਾਨ ਦੀ ਜਾਨ ਗਈ ਹੈ ਉਸ ਦੀ ਉਮਰ 18 ਸਾਲ ਸੀ ਤੇ ਜੂਲੀਅਨ ਮੋਇਆ ਉਸ ਦਾ ਨਾਮ ਦੱਸਿਆ ਗਿਆ ਹੈ। ਲੈਂਗਲੀ ਦਾ ਹੀ ਰਹਿਣ ਵਾਲਾ ਹੈ, ਜਿਸ ਦੇ ਬਾਰੇ ਮੰਨਿਆ ਗਿਆ ਕਿ ਇਹ ਨਿਸ਼ਾਨਾ ਧਾਰ ਕੇ ਗੋਲੀ ਚਲਾਈ ਗਈ ਹੈ। ਹੋਮਿਸਾਈਡ ਟੀਮ ਮਾਮਲੇ ਦੀ ਜਾਂਚ ਕਰ ਰਹੀ ਹੈ, ਜਿਨ੍ਹਾਂ ਨੇ ਕਿਹਾ ਹੈ ਕਿ ਜੇਕਰ ਕੋਈ ਵੀ ਇਸ 18 ਸਾਲਾ ਨੌਜਵਾਨ ਜਿਸ ਦੀ ਜਾਨ ਗਈ ਹੈ ਇਸ ਨੂੰ ਜਾਣਦਾ ਸੀ ਤੇ ਉਸ ਦੇ ਬਾਰੇ ਜਾਣਦਾ ਸੀ ਕਿ ਉਹ ਕੀ ਕਰਦਾ ਸੀ ਤਾਂ ਤੁਰੰਤ ਉਹਨਾਂ ਦੇ ਨਾਲ ਸੰਪਰਕ ਕਰਕੇ ਜਾਣਕਾਰੀ ਜ਼ਰੂਰ ਦਿੱਤੀ ਜਾਵੇ। ਆਈਹਿਟ ਨੇ ਕਿਹਾ ਹੈ ਕਿ ਮਾਮਲੇ ਦੀ ਜਾਂਚ ਉਹ ਮੌਕੇ ਤੇ ਜਾਰੀ ਰੱਖਣਗੇ। ਫਿਲਹਾਲ ਲੈਂਗਲੀ RCMP ਤੇ LMD ਇੰਟੀਗ੍ਰੇਟਿਡ ਫੋਰੈਂਸਿਕ ਆਇਡੈਂਟੀਫਿਕੇਸ਼ਨ ਸੈਕਸ਼ਨ ਤੇ ਨਾਲ ਹੀ BC ਕੋਰਨਰ ਸਰਵਿਸ ਇਹ ਮਿਲ ਕੇ ਜਾਂਚ ਕਰ ਰਹੇ ਨੇ। ਜਾਂਚ ਟੀਮ ਨੇ ਕਿਹਾ ਹੈ ਕਿ ਉਹ ਚਸ਼ਮਦੀਦਾਂ ਦੀ ਵੀ ਭਾਲ ਕਰ ਰਹੇ ਨੇ ਤੇ ਨਾਲ ਹੀ ਕਿਸੇ ਨੇ ਫੋਨ ਦੇ ਉੱਤੇ ਜੇਕਰ ਕੋਈ ਵੀਡੀਓ ਬਣਾਈ ਹੋਵੇ ਜਾਂ ਫਿਰ ਡੈਸ਼ਕੈਮ ਫੁਟੇਜ ਕਿਸੇ ਦੇ ਕੋਲ ਹੋਵੇ ਤਾਂ ਆਈਹਿਟ ਨਾਲ ਸੰਪਰਕ ਕੀਤਾ ਜਾ ਸਕਦਾ ਹੈ, ਜਿਨ੍ਹਾਂ ਦੇ ਨਾਲ ਫੋਨ ਲਾਈਨ ਤੇ ਸੰਪਰਕ ਕਰਨ ਦੇ ਲਈ 187755144448 ਨੰਬਰ ਦੀ ਵਰਤੋਂ ਕੀਤੀ ਜਾ ਸਕਦੀ ਹੈ ਜਾਂ ਫਿਰ ihit@rcmp/grc.gc.ca ਦੀ ਵਰਤੋਂ ਕਰਕੇ ਈਮੇਲ ਵੀ ਕੀਤੀ ਜਾ ਸਕਦੀ ਹੈ। ਹੁਣ ਦੱਸਾਂਗੇ ਜੋ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੇ ਚੇਤਾਵਨੀ ਦਿੱਤੀ ਹੈ ਤੇ ਕਈ ਤਰ੍ਹਾਂ ਦੇ ਸਲਾਦ ਨੇ ਜੋ ਮਾਰਕੀਟ ਦੇ ਵਿੱਚੋਂ ਬੈਕਟੀਰੀਆ ਦੀ ਮੌਜੂਦਗੀ ਦੇ ਕਰਕੇ ਵਾਪਸ ਮੰਗਵਾਏ ਗਏ ਨੇ।
ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੇ ਚੇਤਾਵਨੀ ਦਿੱਤੀ ਹੈ, ਜਿਸ ਦੇ ਵਿੱਚ ਸਲਾਦ ਦੀਆਂ ਕੁਝ ਪੈਕਿੰਗਸ ਨੇ ਜਿਨ੍ਹਾਂ ਨੂੰ ਮਾਰਕੀਟ ਦੇ ਵਿੱਚੋਂ ਵਾਪਸ ਮੰਗਵਾਇਆ ਗਿਆ ਹੈ, ਜਿਸ ਦੇ ਵਿੱਚ 8 ਪੈਕਿੰਗਸ ਤਾਂ ਡੋਲਸ ਸਲਾਦ ਦੀਆਂ ਨੇ ਤੇ ਨਾਲ ਹੀ 5 ਪੈਕਿੰਗਸ ਪ੍ਰੈਜ਼ੀਡੈਂਟਸ ਚੋਇਸ ਸੈਲਡ ਹੈ ਉਸ ਦੀਆਂ ਨੇ, ਜਿਸ ਨੂੰ ਕਿ ਮਾਰਕੀਟ ਦੇ ਵਿੱਚੋਂ ਵਾਪਸ ਮੰਗਵਾਇਆ ਗਿਆ ਹੈ, ਜਿਨ੍ਹਾਂ ਦੇ ਉੱਤੇ ਬੈਸਟ ਬਿਫੋਰ ਤਰੀਕਾਂ ਨੇ ਜੋ ਜਾਂ ਉਹ ਜਨਵਰੀ 8 ਲਿਖੀ ਹੋਈ ਹੈ ਜਾਂ ਫਿਰ ਜਨਵਰੀ 9 ਲਿਖੀ ਹੋਈ ਹੈ। ਜੋ ਇਹ ਪ੍ਰੋਡਕਟ ਨੇ ਇਹ ਦੇਸ਼ ਭਰ ਦੇ ਵਿੱਚ ਵੇਚੇ ਗਏ ਨੇ, ਜਿਨ੍ਹਾਂ ਨੂੰ ਜਾਂ ਤਾਂ ਸੁੱਟ ਦਿੱਤਾ ਜਾਵੇ ਜਾਂ ਫਿਰ ਜਿੱਥੇ ਤੋਂ ਇਹ ਖਰੀਦੇ ਸਨ ਉੱਥੇ ਵਾਪਸ ਕਰ ਦਿੱਤਾ ਜਾਵੇ, ਕਿਉਂਕਿ ਇਸ ਦੇ ਵਿੱਚ ਅਜਿਹੇ ਬੈਕਟੀਰੀਆ ਦੀ ਮੌਜੂਦਗੀ ਪਾਈ ਗਈ ਹੈ ਜਿਸ ਦੇ ਨਾਲ ਤੁਸੀਂ ਬਿਮਾਰ ਹੋ ਸਕਦੇ ਹੋ। ਜਿਸ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਹਜੇ ਤੱਕ ਕੋਈ ਵੀ ਵਿਅਕਤੀ ਅਜਿਹਾ ਨਹੀਂ ਪਾਇਆ ਗਿਆ ਜੋ ਕਿ ਬਿਮਾਰ ਹੋਇਆ ਹੋਵੇ, ਪਰ ਇਸ ਦੇ ਵਿੱਚ ਬੈਕਟੀਰੀਆ ਪਾਇਆ ਗਿਆ ਹੈ ਜਿਸ ਦੇ ਨਾਲ ਬਿਮਾਰ ਹੋ ਸਕਦੇ ਨੇ ਵਿਅਕਤੀ, ਜਿਸ ਦੇ ਨਾਲ ਬੁਖਾਰ, ਸਰੀਰ 'ਚ ਦਰਦ, ਸਿਰ ਦਰਦ ਜਾਂ ਫਿਰ ਕਿਸੇ ਦੀ ਹਾਲਤ ਗੰਭੀਰ ਵੀ ਹੋ ਸਕਦੀ ਹੈ। ਜਿਸ ਦੀ ਪੂਰੀ ਸੂਚੀ ਜੋ ਜਾਰੀ ਕੀਤੀ ਗਈ ਹੈ ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਦੇ ਵੱਲੋਂ, ਉਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਅੱਗੇ ਜਾਣਕਾਰੀ, ਜੋ ਯੂਕਰੇਨੀਅਨ 에ਅਰਲਾਈਨ ਦਾ ਜਹਾਜ਼ ਅੱਜ ਦੇ ਦਿਨ 2 ਸਾਲ ਪਹਿਲਾਂ ਕ੍ਰੈਸ਼ ਹੋਇਆ ਸੀ, ਇਰਾਨ ਦੇ ਵਿੱਚ ਮਿਸਾਈਲ ਟਕਰਾਈ ਸੀ ਉਸਦੇ ਨਾਲ, ਜਿਸ ਤੋਂ ਬਾਅਦ ਸ਼ਰਧਾਂਜਲੀਆਂ ਦਿੱਤੀਆਂ ਗਈਆਂ, ਇਨਸਾਫ ਦੀ ਮੰਗ ਕੀਤੀ ਗਈ ਤੇ ਇਸ ਦੇ ਬਾਰੇ ਤੁਹਾਨੂੰ ਹੁਣ ਦੱਸਾਂਗੇ। ਯੂਕਰੇਨੀਅਨ ਇੰਟਰਨੈਸ਼ਨਲ 에ਅਰਲਾਈਨ ਦੀ ਫਲਾਈਟ ਜੋ ਕਿ ਇਰਾਨ ਦੇ ਵਿੱਚ ਨਿਸ਼ਾਨਾ ਧਾਰਿਆ ਗਿਆ ਸੀ ਉਸ ਦੇ ਉੱਤੇ, ਜੋ ਹੇਠਾਂ ਡਿੱਗ ਗਈ ਸੀ, ਇਸ ਫਲਾਈਟ ਦੇ ਵਿੱਚ 176 ਜਣਿਆਂ ਦੀ ਜਾਨ ਚਲੀ ਗਈ ਸੀ, ਜਿਸ ਦੇ ਵਿੱਚ 140 ਜਣੇ ਉਹ ਸਨ ਜਿਹੜੇ ਕਿ ਕੈਨੇਡਾ ਨਾਲ ਸੰਬੰਧ ਰੱਖਦੇ ਸੀ। 8 ਜਨਵਰੀ 2020 ਨੂੰ ਇਹ ਵਾਪਰਿਆ। ਅੱਜ 2 ਸਾਲ ਦਾ ਸਮਾਂ ਹੋ ਚੁੱਕਿਆ ਹੈ ਇਸ ਫਲਾਈਟ ਦੇ ਕ੍ਰੈਸ਼ ਹੋਏ ਨੂੰ, ਜਿਸ ਤੋਂ ਬਾਅਦ ਪੀੜਤ ਪਰਿਵਾਰ ਜਿਨ੍ਹਾਂ ਨੇ ਆਪਣਿਆਂ ਨੂੰ ਖੋ ਦਿੱਤਾ, ਉਹਨਾਂ ਦੇ ਲਈ ਸ਼ਰਧਾਂਜਲੀ ਸਮਾਗਮ ਕੈਨੇਡਾ ਦੇ ਵਿੱਚ ਅੱਜ ਕਰਵਾਏ ਗਏ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਇਸ ਸਮਾਗਮ ਦੇ ਵਿੱਚ ਹਿੱਸਾ ਲਿਆ, ਜਿਨ੍ਹਾਂ ਦੇ ਵੱਲੋਂ ਉਹਨਾਂ ਪਰਿਵਾਰਾਂ ਦੇ ਲਈ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਜਿਨ੍ਹਾਂ ਨੇ ਆਪਣਿਆਂ ਨੂੰ ਖੋ ਦਿੱਤਾ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ, ਟੋਰਾਂਟੋ ਦੇ ਮੇਅਰ ਜੌਨ ਟੋਰੀ, ਇਹਨਾਂ ਦੇ ਵੱਲੋਂ ਵੀ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਉਹ ਪਰਿਵਾਰ ਜੋ ਫਲਾਈਟ PS 752 ਦੇ ਵਿੱਚ ਜਾਨ ਜਿਨ੍ਹਾਂ ਦੀ ਗਈ, ਉਹਨਾਂ ਦੇ ਨਾਲ ਜੁੜੇ ਹੋਏ ਸਨ, ਉਹਨਾਂ ਦੇ ਵਾਸਤੇ ਹਜੇ ਵੀ ਅਦਾਲਤ ਵਿੱਚ ਮਾਮਲੇ ਚੱਲ ਰਹੇ ਨੇ, ਜੋ ਕਿ ਹਜੇ ਵੀ ਜਵਾਬ ਮੰਗ ਰਹੇ ਨੇ ਕਿ ਉਹਨਾਂ ਦੇ ਆਪਣਿਆਂ ਦੇ ਨਾਲ ਅਜਿਹਾ ਕਿਉਂ ਹੋਇਆ। ਤੇ ਇਸੇ ਦੇ ਬਾਰੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਸ਼ਰਧਾਂਜਲੀ ਦਿੰਦੇ ਹੋਏ ਜਿਹੜੀਆਂ ਗੱਲਾਂ ਕਹੀਆਂ ਤੇ ਨਾਲ ਹੀ ਪ੍ਰੀਮੀਅਰ ਡਗ ਫੋਰਡ ਨੇ, ਉਹ ਤੁਹਾਨੂੰ ਹੁਣ ਸੁਣਾਉਂਦੇ ਹਾਂ। We have a team of people accompanying you through these difficult moments and working with you to achieve the justice, the answers, and the closure that is so incredibly important. Early January is usually a time when we look forward to the year ahead, whether we're going back to work or school or just turning over a new leaf. It's a moment for fresh starts. But for the loved ones of Flight PS 752 victims, January 8th is a day of pain, of sorrow, of grief. Because on this day, 2 years ago, Canada lost so many people who were part of our country. Today, on the National Day of Remembrance for Victims of Air Disasters, and every day, we remember those who were taken by unthinkable tragedies. Tragedies like Ukraine International Airlines Flight 752, Ethiopian Airlines Flight 302, Air India Flight 182. Tragedies that took sisters, brothers, parents, children, and friends. They were newlyweds returning home after celebrations abroad. They were students hoping to become engineers, scientists, or simply get their high school diplomas. Doctors and teachers who were loved. Small business owners who gave back to their community. We remember all of them. Because today we commemorate the second anniversary of the Flight PS 752 tragedy and pay tribute to the innocent lives lost in that terrible event. We all remember that day clearly, as though it were yesterday. We recall the horror of those early moments, followed by the anger we felt once we learned that this was not an accident, it was not a crash. 177 lives were lost, including 55 Canadians and 6 Ontarians. Fathers, mother, children, and many members of our post-secondary community.
They were all among the victims of this most heinous act. The sense of grief for the families of those taken will never fully go away. The loss for many is simply too big. But as time moves on, we will continue to mourn their loss and cherish the legacies they left behind. And to honor them, we recently announced that Ontario was renewing the scholarship fund that was created last year. This fund will provide $10,000 to 57 post-secondary students in the province in memory of the Canadians lost that day. We hope the families impacted by this tragedy will find comfort in knowing that their memories will continue to be honored and are helping future generations of Ontarians. ਅੱਗੇ ਜਾਣਕਾਰੀ ਵੈਨਕੂਵਰ ਦੇ ਵਿੱਚ ਵੀ ਤੇਜ਼ ਹਵਾਵਾਂ ਚੱਲਣ ਤੇ ਨਾਲ ਹੀ ਸਮੁੰਦਰੀ ਲਹਿਰਾਂ ਕਾਫੀ ਉੱਚੀਆਂ ਉੱਠਣ ਦੇ ਕਰਕੇ ਨੁਕਸਾਨ ਪਹੁੰਚਿਆ। ਸਟੈਨਲੇ ਪਾਰਕ ਵਿੱਚ ਸੀਵਾਲ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਤੇਜ਼ ਹਵਾ ਤੇ ਨਾਲ ਹੀ ਸਮੁੰਦਰ ਦੀਆਂ ਉੱਚੀਆਂ ਲਹਿਰਾਂ ਲਗਾਤਾਰ ਸੀਵਾਲ ਨਾਲ ਟਕਰਾ ਰਹੀਆਂ ਸਨ, ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਸੜਕ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। 90 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਹਵਾ ਚੱਲੀ ਤੇ ਨਾਲ ਹੀ ਕਾਫੀ ਵੱਡੀਆਂ ਲਹਿਰਾਂ ਪਾਣੀ ਦੀਆਂ ਲਗਾਤਾਰ ਇਸ ਸੜਕ ਦੇ ਨਾਲ ਟਕਰਾ ਰਹੀਆਂ ਸਨ। 7 ਜਨਵਰੀ ਵਾਸਤੇ ਇਸ ਦੇ ਲਈ ਪਹਿਲਾਂ ਹੀ ਵਾਤਾਵਰਣ ਵਿਭਾਗ ਨੇ ਜਾਣਕਾਰੀ ਦਿੱਤੀ ਸੀ, ਜਿੱਥੇ ਸਵੇਰੇ 10 ਵਜੇ ਤੋਂ ਦੇਖਿਆ ਗਿਆ ਕਿ ਪਾਣੀ ਵਿੱਚ ਸਮੁੰਦਰ ਦੀਆਂ ਲਹਿਰਾਂ ਨੇ ਜੋ ਉਹ ਬਹੁਤ ਜ਼ਿਆਦਾ ਉੱਚੀਆਂ ਜਾ ਰਹੀਆਂ ਸਨ ਤੇ ਕੁਝ ਦੇਰ ਬਾਅਦ ਹੀ ਸੀਵਾਲ ਨੂੰ ਬੰਦ ਵੀ ਕਰ ਦਿੱਤਾ ਗਿਆ। ਫਿਰ ਜਦੋਂ ਵੈਨਕੂਵਰ ਬੋਰਡ ਆਫ ਪਾਰਕਸ ਐਂਡ ਰੀਕ੍ਰੀਏਸ਼ਨ ਨੇ ਜਾਣਕਾਰੀ ਸਾਂਝੀ ਕੀਤੀ ਤੇ ਨਾਲ ਹੀ ਕਿਹਾ ਕਿ ਸਟੈਨਲੇ ਪਾਰਕ ਨੂੰ ਤਾਂ ਬੇਸ਼ੱਕ ਲੋਕਾਂ ਦੇ ਲਈ ਖੋਲ੍ਹਿਆ ਗਿਆ ਹੈ, ਪਰ ਸੀਵਾਲ ਨੂੰ ਫਿਲਹਾਲ ਬੰਦ ਰੱਖਿਆ ਜਾਵੇਗਾ ਸਨਸੈਟ ਬੀਚ ਤੋਂ ਲੈ ਕੇ ਲਾਇਨਸ ਗੇਟ ਬ੍ਰਿਜ ਤੱਕ, ਕਿਉਂਕਿ ਤੇਜ਼ ਹਵਾ ਤੇ ਉੱਚੀਆਂ ਲਹਿਰਾਂ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਸਟਾਫ ਵੱਲੋਂ ਇਸ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ, ਜਿਸ ਦੇ ਲਈ ਹਜੇ ਕੁਝ ਦਿਨ ਵਾਸਤੇ ਸੀਵਾਲ ਨੂੰ ਇਸ ਖੇਤਰ ਵਿੱਚ ਨਹੀਂ ਖੋਲ੍ਹਿਆ ਜਾਵੇਗਾ। ਇਸ ਦੇ ਨਾਲ ਹੀ ਇਹ ਵੀ ਦੱਸਿਆ ਗਿਆ ਕਿ ਵੈਨਕੂਵਰ ਦੇ ਪੱਛਮੀ ਹਿੱਸੇ ਵਿੱਚ ਇੱਕ ਪੀਅਰ ਦਾ ਵੀ ਨੁਕਸਾਨ ਪਹੁੰਚਿਆ, ਜੋ ਇਹ ਉੱਚੀਆਂ ਲਹਿਰਾਂ ਸਮੁੰਦਰ ਦੀਆਂ ਉੱਠ ਰਹੀਆਂ ਸਨ ਉਹਨਾਂ ਦੇ ਕਰਕੇ